सामने मुख्तसर खिताब वास्ते तशरीफ लिया ने मोहतरम जनाब मौलाना अब्दुल हफीज मुहम्मदी साहब। अल्हम्दुलिल्लाह रब्बिल अरबाब व मुसब्बिबिल असबाब व गाफिरिज ज़म्ब व काबिलित तौब शदीदिल इक़ाब बिस्मिल्लाहिर रहमानिर रहीम وما أرسلناك إلا رحمة للعالمين एक लगनी कचहरी हक वाली ते जिथे झूठी ना कोई अपील हो सी ते उथे कम नियार सफारिश दे पावे मूसा ते पावे खलील हो सी ते जो हक वाला फैसला हो जासी ओदी मुड़ के न फेर अपील हो सी ते हफीज ओ मुकदमा हर दा नहीं जिदा पाक मोहम्मद वकील होए। हजरत हाजरीन उम्मत बेहतरीन मुख्तसर हमदो सना और दुरूदो सलाम दे बाद हजरत मोहतरम अल्लाह ताला ने नबी पाक अलैहि सलातो व सलाम सारा ही बेमिसाल और बाकमाल बनाए जिस दिया ना अदावा का कोई जोड़े ना आप दिया बरकात का कोई जोड़े। मैं बिला तखीर व तमहीद इंशाअल्लाह ताला नबी पाक दिया बरकात का जिक्र करके ते मैं तुस अहबाब को इजाजत लेनी है। आइए गौर करना तवज्जो करना मालिक कायनात ने मेरे पाक नबी जनाब मुहम्मद सल्लल्लाहु अलैहि वसल्लम दे सीना ए पाक दे अल्लाह रब्बुल आलमीन ने अपना कुरान पाक उतारिया। अल्लाह फरमांदे ने वमा अरसलनाक इल्ला रहमतन लिल आलमीन। अल्लाह रब्बुल आलमीन फरमांदे ने दुनिया कायनात दे लोगो असा अपने नबी नु रहमत बना के भेजे आए इंसाना वास्ते जिन्ना वास्ते हैवाना वास्ते दुनिया ते हर एक फर्दो बशर वास्ते अल्लाह ताला ने नबी पाक नु रहमत बनाया है। अल्लाह फरमांदे ने मा कान अल्लाहु लियुअज़्ज़िबहुम व अंत फीहिम सोणिया जदों तक तुसी इन्ना अंदर मौजूद हो ना उदो तक असी इन्हां नूं अजाब नहीं देवांगे। अल्लाह अकबर अल्लाह यही मेरे पैगंबर दे जिस्म दियां बरकतां यही मेरे पैगंबर दे जिस्मे पाक दियां बरकतां। अल्लाह अकबर अल्लाह मैं इस नबी दी अजमत दा जिक्र करना चाहना मैं इस महबूब दी शान दा जिक्र करना चाहना। शान आमीना ते चन्न दी सुनावा ते दिल नूं सरूर मिलदा है। शान आमीना ते चन्न दी सुनावा ते दिल नूं सरूर मिलदा है। ना तां पढ़ पढ़ जिंदगी नी पावा ते दिल नूं सरूर मिलदा है। रब की ता हुसन खूब अता महबूब दा चेहरा वज़ोहा माज़ा गल बसर निगावा ते दिल नूं सरूर मिलदा है। शान आमीना ते चन्न दी सुनावा ते दिल नूं सरूर मिलदा है। आइए नबी पाक दे जिस्म दी पहली बरकत नबी पाक दे यार हजरत साद रज़ी अल्लाह ताला नो आप ना बीमार हो जांदे ने ते नबी पाक इन्हां कोले नदियां ते महदारियां वास्ते गए। उम्मतिया तू जिस नबी दा उम्मती है ना ओ पैगंबर ते कोई बीमार हो जांदा सी ओदियां बीमार
ਚਾਰ ਪੁਰਸੀਆਂ ਕਰਨ ਉਹਦੇ ਘਰ ਪਹੁੰਚ ਜਾਂਦਾ ਸੀ। ਪਰ ਸੋਹਣਿਆ ਵੀਰਾ ਅੱਜ ਜਾ ਕੇ ਸੋਚੀ ਨਾ, ਮੈਂ ਉਸ ਨਬੀ ਦੇ ਉਮਤੀ ਹੋ ਕੇ ਮੇਰੇ ਘਰ ਅੰਦਰ ਮੇਰੇ ਤੋਂ ਪਹਿਲਾਂ ਮੇਰੀਆਂ ਕਿੰਨੀਆਂ ਭੈਣਾਂ ਬਿਮਾਰ ਨੇ, ਮੈਂ ਕਿਸੇ ਦਾ ਪਤਾ ਲੈਣ ਵਾਸਤੇ ਤਿਆਰ ਨਹੀਂ ਹੈ। ਮੇਰਾ ਕਿਤਨੇ ਅਜ਼ੀਜ਼ੋ ਘਰ ਬਿਮਾਰ ਨੇ, ਤੂੰ ਕਿਸੇ ਦਾ ਪਤਾ ਲੈਣ ਵਾਸਤੇ ਤਿਆਰ ਨਹੀਂ। ਹਜ਼ਰਾਤ ਤੇ ਮੋਹਤਰਮ, ਜਿਸ ਨਬੀ ਦੀ ਸੀਰਤ ਸੁਣਦਿਆਂ ਸੁਣਾਉਂਦਿਆਂ ਜ਼ਿੰਦਗੀ ਗੁਜ਼ਰ ਗਈ ਹੈ ਨਾ, ਉਸ ਨਬੀ ਦੀਆਂ ਸੁਨਤਾਂ ਕਿੰਨੇ ਅਪਣਾਉਂਦੀਆਂ ਨੇ। ਨਬੀ ਦੇ ਨਾਮ ਤੇ ਜਸ਼ਨ ਮਨਾਉਣੇ ਸੌਖੇ ਨੇ, ਨਬੀ ਦੇ ਨਾਮ ਤੇ ਮਿਸ਼ਨ, ਨਬੀ ਦੇ ਨਾਮ ਤੇ ਮਿਸ਼ਨ ਅਪਣਾਉਣਾ ਬੜਾ ਔਖਾ ਏ। ਲੈਟਾਂ ਲਾਉਣੀਆਂ ਸੌਖੀਆਂ ਨੇ, ਝੰਡੀਆਂ ਲਾਉਣੀਆਂ ਸੌਖੀਆਂ ਨੇ, ਬਾਜ਼ਾਰ ਸਜਾਉਣੇ ਸੌਖੇ ਨੇ, ਉਹ ਮੇਰੇ ਪੈਗੰਬਰ ਤੇ ਤਰੀਕਾ ਕਾਰ ਵੀ ਅਪਣਾਉਣਾ। ਨਬੀ ਬਾਗ ਨਾ ਜਨਾਬੇ ਸਾਹਿਬ ਦੀਆਂ ਤਿਮਾਬਦਾਰੀਆਂ ਕਰਨ ਵਾਸਤੇ ਗਏ ਤੇ ਦੁਪਹਿਰ ਦਾ ਵਕਤ ਏ, ਧੁੱਪ ਬੜੀ ਲੱਗੀ ਹੋਈ ਏ। ਜਨਾਬੇ ਸਾਹਿਬ ਫਰਮਾਉਂਦੇ ਨੇ, ਨਬੀ ਬਾਗ ਨੇ ਮੇਰੇ ਕੋਲ ਕਲੂਲਾ ਫਰਮਾਇਆ, ਦੁਪਹਿਰ ਦਾ ਆਰਾਮ ਕੀਤਾ ਏ, ਮੈਂ ਕੁਰਬਾਨ ਜਾਵਾਂ ਸਾਹਾਬਾ। ਓਏ ਅੱਜ ਕਿਸੇ ਕੋ MMA ਰੁਕ ਜਾਏ, ਕਿਸੇ ਕੋ MPA ਰੁਕ ਜਾਏ, ਕਿਸੇ ਕੋ DC ਸਾਹਿਬ ਰੁਕ ਜਾਣ, ਕਿਸੇ ਕੋ AC ਸਾਹਿਬ ਰੁਕ ਜਾਣ, ਉਹ ਕਿਸੇ ਤੋਂ ਕੋਲ ਵੱਡਾ ਖਤੀਬ ਰੁਕ ਜਾਏ ਨਾ, ਉਹ ਫਖਰ ਕਰਦੇ ਮਾਣ ਕਰਦੇ ਕਿ ਮੇਰੇ ਕੋ ਫੁਲਾਂ ਰੁਕ ਜਾਏ। ਅਗਲੇ ਦਿਨ ਅਸੀਂ ਚਨਿਓਟ ਇੱਕ ਪ੍ਰੋਗਰਾਮ ਅੰਦਰ ਇਕੱਠੇ ਹੋਏ ਨਾਲ ਤੇ ਖਾਣਾ ਖਾਣ ਲੱਗੇ ਤੇ ਇੱਕ ਬਾਬਾ ਜੀ ਕਹਿੰਦੇ ਨੇ, ਕਾਰੀ ਸਾਹਿਬ ਜਿਸ ਜਗ੍ਹਾ ਤੇ ਬਹਿ ਕੇ ਨਾ ਤੁਸੀਂ ਪੇ ਖਾਣਾ ਖਾਂਦੇ ਹੋ ਨਾ, ਇਸ ਜਗ੍ਹਾ ਤੇ ਅਲਾਮਾ ਸ਼ਹੀਦ ਨੇ ਬਹਿ ਕੇ ਖਾਣਾ ਖਾਧਾ ਏ। ਹਜ਼ਰਾਤ ਲੋਕ ਫਖਰ ਕਰਦੇ ਨੇ ਮੇਰੇ ਕੋ ਅਲਾਮਾ ਸ਼ਹੀਦ ਰੁਕੇ, ਲੋਕ ਫਖਰ ਕਰਦੇ ਨੇ ਮੇਰੇ ਕੋ ਯਜ਼ਦਾਨੀ ਸ਼ਹੀਦ ਰੁਕੇ, ਲੋਕ ਫਖਰ ਕਰਦੇ ਨੇ ਮੇਰੇ ਕੋ ਮੌਲਾਨਾ ਮੁਹੰਮਦ ਹੁਸੈਨ ਸਾਹਿਬ ਰੁਕਦੇ ਰੇ। ਮੈਂ ਕੁਰਬਾਨ ਜਾਵਾਂ ਸਾਹਾਬਾ, ਤੁਹਾਡੇ ਕੋ ਰੁਕਦਾ ਤੇ ਇਮਾਮ ਉਲੰਬੀਆ ਰੁਕਦਾ ਏ, ਖਤੀਬ ਉਲੰਬੀਆ ਰੁਕਦਾ ਏ। ਜਨਾਬੇ ਸਾਹਿਬ ਫਰਮਾਉਂਦੇ ਨੇ, ਜਦੋਂ ਮੌਸਮ ਠੰਡਾ ਹੋਇਆ ਨਾ ਧੁੱਪ ਗਈ ਏ ਤੇ ਨਬੀ ਪਾਕ ਨਾ ਜਾਣ ਦੀਆਂ ਤਿਆਰੀਆਂ ਅੰਦਰ ਨੇ, ਤੇ ਮੈਂ ਆਪਣਾ ਸੁਸਤ ਜਿਹਾ ਜਿਹੜਾ ਗਦਾ ਏ ਨਾ ਉਹ ਲੈ ਕੇ ਆਇਆ ਵਾ, ਤੇ ਉੱਤੇ ਚਾਦਰ ਵਿਛਾਈ ਏ ਤੇ ਨਬੀ ਪਾਕ ਨੂੰ ਬਿਠਾ ਦਿੱਤਾ ਏ। ਤੇ ਮੈਂ ਦਿਲ ਅੰਦਰ ਸੋਚਣਾ ਪਿਆ, ਸਾਧ ਯਾਰ ਇੰਜ ਕਰ ਆਪਣਾ ਬੇਟਾ ਨਾਲ ਭੇਜ ਦੇ, ਇਹ ਨਬੀ ਪਾਕ ਨੂੰ ਛੱਡ ਕੇ ਨਾ ਤੇ ਘੋੜਾ ਵਾਪਸ ਲੈ ਕੇ ਆਏਗਾ। ਨਬੀ ਪਾਕ ਫਰਮਾਨ ਲੱਗੇ, ਸਾਧ ਅਗਰ ਤੂੰ ਕਿਸੇ ਨੂੰ ਮੇਰੇ ਨਾਲ ਭੇਜਣਾ ਹੈ ਨਾ ਤੇ ਉਹ ਮੇਰੇ ਤੋਂ ਅੱਗੇ ਬੈਠੇਗਾ, ਕਿਉਂਕਿ ਸਵਾਰੀ ਦਾ ਜਿਹੜਾ ਮਾਲਕ ਹੁੰਦਾ ਨਾ ਅੱਗੇ ਬੈਠਦਾ ਏ। ਜਨਾਬੇ ਸਾਧ ਫਰਮਾਉਂਦੇ, ਮੈਂ ਦਿਲ ਅੰਦਰ ਸੋਚ ਲਿਆ ਏ, ਸਾਧ ਨਾਲ ਨਾ ਕਿਸੇ ਨੂੰ ਭੇਜੀ, ਨਬੀ ਤੋਂ ਅੱਗੇ ਨਾ ਕਿਸੇ ਨੂੰ ਬਿਠਾਈ। ਉਹ ਨਬੀ ਪਾਕ ਦਾ, ਨਬੀ ਪਾਕ ਫਰਮਾਉਂਦੇ ਨੇ, ਨਬੀ ਪਾਕ ਘੋੜਾ ਲੈ ਕੇ ਤੇ ਚਲੇ ਗਏ। ਜਨਾਬੇ ਸਾਧ ਫਰਮਾਉਂਦੇ ਨੇ, ਤੇ ਜਦੋਂ ਘੋੜਾ ਵਾਪਸ ਆਇਆ ਨਾ, ਇਹ ਉਹ ਘੋੜਾ ਏ ਜਿਹੜਾ ਚੱਲਦਾ ਹੀ ਬੜਾ ਆਹਿਸਤਾ ਆਹਿਸਤਾ ਏ। ਕਹਿੰਦੇ ਮੇਰੇ ਨਬੀ ਨੇ ਉੱਤੇ ਆਪਣਾ ਜਿਸਮ ਲਾਇਆ ਏ, ਨਬੀ ਪਾਕ ਦੇ ਜਿਸਮ ਦੀ ਬਰਕਤ ਦੇ ਨਾਲ ਇਹ ਘੋੜਾ ਹੁਣ ਇੰਜ ਭੱਜਦਾ ਏ, ਦਾ ਮੁਕਾਬਲਾ ਹੀ ਕੋਈ ਨਹੀਂ ਕਰਦਾ। ਅੱਲਾਹੁ ਅਕਬਰ ਅੱਲਾਹ। ਆਈਏ ਦੂਸਰੀ ਰਵਾਇਤ ਤੇ ਗੱਲ ਖਤਮ ਕਰੀਏ। ਨਬੀ ਪਾਕ ਦੇ ਹੱਥਾਂ ਦੀ ਬਰਕਤ ਮੈਂ ਤੂੰ ਸਾਹਬਾਬ ਦੇ ਸਾਹਮਣੇ ਰੱਖਾ। ਹਜ਼ਰਤ ਜਾਬਰ ਬਿਨ ਅਬਦੁੱਲਾ ਦੀ ਇਸ ਰਾਵੀ ਨੇ, ਕਹਿੰਦੇ ਇੱਕ ਦਿਨ ਨਾ ਨਮਾਜ਼ੇ ਅਸਰ ਦਾ ਵਕਤ ਏ, ਉਮਤੀਆ ਜਿਸ ਨਬੀ ਦੇ ਤੂੰ ਤੇ ਮੈਂ ਮੁਰੀਦਾਂ ਨਾ, ਉਹ ਨਬੀ ਤੇ ਪੱਕਾ ਨਮਾਜ਼ੀ ਸਨ, ਅੱਜ ਉਸ ਨਬੀ ਦੇ ਨਾਮ ਤੇ ਜਲੂਸ ਨਿਕਾਲ ਕੇ ਫਜ਼ੂਰ ਵੀ ਕਜ਼ਾ ਕਰਨਾ ਏ, ਅਸਰ ਵੀ ਕਜ਼ਾ ਕਰਨਾ ਏ, ਮਗਰਬ ਵੀ ਛੱਡ ਦੇਣਾ ਏ, ਇਸ਼ਾ ਟਾਈਮ ਆ ਕੇ ਬਿਸਤਰਿਆਂ ਤੇ ਲੇਟ ਜਾਣਾ ਏ। ਅੱਲਾਹੁ ਅਕਬਰ ਅੱਲਾਹ। ਕਹਿੰਦੇ ਨਬੀ ਪਾਕ ਨਾ ਨਮਾਜ਼ੇ ਅਸਰ ਦਾ ਵਕਤ ਏ ਤੇ ਪਾਣੀ ਨਾ ਬਰਤਨ ਅੰਦਰ ਬਿਲਕੁਲ ਥੋੜਾ ਜਿਹਾ ਏ। ਅੱਲਾਹੁ ਅਕਬਰ ਅੱਲਾਹ। ਤੇ ਨਬੀ ਪਾਕ ਨੇ ਅੰਜ ਆਪਣਾ ਹੱਥ ਮੁਬਾਰਕ ਬਰਤਨ ਅੰਦਰ ਪਾ ਕੇ ਤੇ ਬਾਹਰ ਕੱਢਿਆ ਏ ਤੇ ਪਾਣੀ ਦੀਆਂ ਨਹਿਰਾਂ ਜਾਰੀ ਹੋ ਗਈਆਂ। ਜਨਾਬੇ ਜਾਬਰ ਬਿਆਨ ਕਰਦੇ ਨੇ, ਉਸ ਨਬੀ ਦੀ ਉਂਗਲੀਆਂ ਦੀ ਬਰਕਤ ਦੀ ਵਜ੍ਹਾ ਤੋਂ 1400 ਸਹਾਬਾਂ ਨੇ ਵਜ਼ੂ ਵੀ ਕਰ ਲਿਆ ਏ ਤੇ ਪਾਣੀ ਵੀ ਪੀ ਲਿਆ ਏ। ਉਹ ਮੇਰੇ ਪੈਗੰਬਰ ਦੇ ਹੱਥ ਦੀਆਂ ਬਰਕਤਾਂ। ਹਜ਼ਰਾਤ ਤੇ ਮੋਹਤਰਮ, ਮੈਂ ਆਪਣੇ ਪੈਗੰਬਰ ਦੀ ਅਜ਼ਮਤ ਦਾ ਜ਼ਿਕਰ ਕਰਾਂ, ਸਾਰੀ ਰਾਤ ਗੁਜ਼ਰ ਜਾਏ, ਸਾਰੇ ਦਿਨ ਗੁਜ਼ਰ ਜਾਣ, ਮੇਰੇ ਪੈਗੰਬਰ ਦੀ ਅਜ਼ਮਤ ਦਾ ਜ਼ਿਕਰ ਨਾ ਹੋਵੇ। ਅੱਲਾਹੁ ਅਕਬਰ ਅੱਲਾਹ। ਮੇਰੇ ਪੈਗੰਬਰ ਦਾ ਪਸੀਨਾ ਕੈਸਾ ਏ। ਅੱਲਾਹੁ ਅਕਬਰ ਅੱਲਾਹ। ਨਬੀ ਪਾਕ ਨਾ ਹਜ਼ਰਤ ਅਨਸ ਕੋਲ ਆਰਾਮ ਕਰ ਰਹੇ ਨੇ, ਦੁਪਹਿਰ ਦਾ ਕਲੂਲਾ ਪੇ ਕਰਦੇ ਨੇ ਤੇ ਜਨਾਬ
ਸਾਹਬ ਅਨਸ ਨਾ ਨਬੀ ਪਾਕ ਬਿਆਨ ਕਰਦੇ ਨੇ ਕਿ ਮੇਰੀ ਜਿਹੜੀ ਹੈ ਉਮੇ ਸੁਲੈਮ ਨਾ ਨਬੀ ਪਾਕ ਦੇ ਪਿਸ਼ਾਨੀ ਤੋਂ ਅੱਜ ਪਸੀਨਾ ਸਾਫ ਕਰਕੇ ਤੇ ਟੱਪੀ ਅੰਦਰ ਪਾ ਰਹੀ ਹੈ ਕਹਿੰਦੇ ਨਬੀ ਪਾਕ ਦੀ ਅੱਖ ਖੁੱਲ ਗਈ ਆਕਾ ਫਰਮਾਉਂਦੇ ਨੇ ਉਮੇ ਸੁਲੈਮ ਇਹ ਕੀ ਵੀ ਕਰਦੀ ਹੈ ਸੋਹਣਿਆ ਮੈਂ ਤੁਹਾਡਾ ਪਸੀਨਾ ਜਮਾ ਪਈ ਕਰਨੀ ਆ ਕਿ ਮੈਂ ਇਹਨੂੰ ਖੁਸ਼ਬੂ ਦੇ ਤੌਰ ਤੇ ਇਸਤੇਮਾਲ ਕਰਾਂਗਾ ਹਜ਼ਰਾਤ ਮੋਹਤਰਮ ਨਬੀ ਦੀਆਂ ਅਜ਼ਮਤਾਂ ਇੱਕ ਸਾਈਡ ਤੇ ਨਬੀ ਪਾਕ ਦੇ ਸਾਰੇ ਮੁਕਾਮ ਇੱਕ ਪਾਸੇ ਮੇਰੇ ਨਬੀ ਦੇ ਤੇ ਪਸੀਨੇ ਦੇ ਜੋੜ ਨਹੀਂ ਲੋ ਗੱਲ ਕਰੀਏ ਤੇ ਗੱਲ ਮੁਕਾਈਏ ਜਵਾਬ ਨਹੀਂ ਹਜ਼ੂਰ ਦਾ ਜਵਾਬ ਰਹਿਣ ਦੇ ਜਵਾਬ ਨਹੀਂ ਹਜ਼ੂਰ ਦਾ ਜਵਾਬ ਰਹਿਣ ਦੇ ਲਾ ਜਵਾਬ ਨੂੰ ਤੁਲਾ ਜਵਾਬ ਰਹਿਣ ਦੇ ਜਵਾਬ ਨਹੀਂ ਹਜ਼ੂਰ ਦਾ ਜਵਾਬ ਰਹਿਣ ਦੇ ਲਾ ਜਵਾਬ ਨੂੰ ਤੁਲਾ ਜਵਾਬ ਰਹਿਣ ਦੇ ਨਗੀਨੇ ਦੀ ਬਾਤ ਨਾ ਕਰੀਨੇ ਦੀ ਬਾਤ ਕਰ ਓਏ ਚੱਲਿਆ ਹਜ਼ੂਰ ਦੇ ਪਸੀਨੇ ਦੀ ਬਾਤ ਕਰ ਪਰਾਂ ਛੱਡ ਜ਼ਿਕਰੇ ਖੁਲਾਬ ਰਹਿਣ ਦੇ ਪਰਾਂ ਛੱਡ ਜ਼ਿਕਰੇ ਖੁਲਾਬ ਰਹਿਣ ਦੇ ਜਵਾਬ ਨਹੀਂ ਹਜ਼ੂਰ ਦਾ ਜਵਾਬ ਰਹਿਣ ਦੇ ਅੱਲਾ ਪਾਕ ਦਾ ਕੁਰਾਨ ਫਰਮਾਇਆ ਵਮਾ ਅਰਸਲਨਾਕ ਇਲਾ ਰਹਿਮਤਲ ਲਿਲ ਆਲਮੀਨ